अस्सलाम वालेकुम, मैं नासिर ढिल्लों फैसलाबाद तो। सत श्री अकाल, मैं लवली सिंह ननकाणा साहब तो। चढ़दे ते लहिंदे पंजाब दे विचकार सांझां नूं अते खालसा राज दीआं निशानियां नूं लभदे लभदे अज असीं पहुंचे हाँ पिंड कालोके, ज़िला शेखपुरा, पाकिस्तान। ये पिंड है मेरे दोस्त लव विरक, जग्गी विरक, अमनदीप सिंह विरक, तरनदीप विरक नावा होना दे फोर फादर्स दा। इस तो अलावा दसदे जाइए, यह बहुत ही इतिहासिक पिंड खालसा राज दे चौथे जथेदार नवाब कपूर सिंह विरक दा जन्म इसे ही पिंड कालोके दलीप सिंह विरक दे घर 1697 विच होया। बंदा सिंह बहादुर तो बाद पंजाबीयत ते सिक्खी दे सब तो वड्डे प्रचारक होए। मैं गल कर रहा उस दौर की जदों सिक्खी नूं मनण वाले लोग तकरीबन मुक्कण दे दहाने ते पहुँचे सन, ते जिहड़े लोग बचे सन ओह बामणी राजे ते अफगानियां दे डर तों जंगलां विच लुक छुप के रहण लग गए। उस वक्त नवाब कपूर सिंह विरक होना सिर चुक्या ते सिक्खां नूं सिक्खी ते पंजाबियां नूं पंजाबीयत नाल जोड़न लई लोकां विच जान भरनी शुरू कर दित्ती। नवाब कपूर सिंह विरक जिहड़े कि ऐसे ही पिंड दे रहण वाले सन, उन्हां छोटियां छोटियां मिसलां बनाउणियां शुरू कर दित्तियां। दसदा जावां कि उदों हाले मिसलां दी नींह नहीं सी रखी गई, उदों मिसलां दी शुरुआत सी। नवाब होना 40-40, 50-50 बंदियां दे जथियां नाल उस वक्त मखलूत गौरमेंट जिहड़ी कि बामणी राजे ते मुगलां दी सरकार सी, उन्हां नूं इन्ना मजबूर कर दित्ता। उह इन्ने डर गए सन कि उन्हां नवाब कपूर सिंह होना नाल समझौते लई हाथ वधाया ते नवाब कपूर सिंह होना नूं जागीर दित्ती ते इस खिते दा नवाब बना दित्ता। उस गौरमेंट दी इह चाल सी कि नवाब कपूर सिंह ते उन्हां दीआं मिसलां नाल लड़िया नहीं जा सकता। उन्हां दा ख्याल सी कि इन्हां नूं एक छोटे खिते तक महदूद कर दिता जाए ते इन्हां मिसलां नूं सेंट्रलाइज़ करके अपने अंडर कर लिया जाए। पर नवाब कपूर सिंह होरी इस साजिश नूं चंगी तरह समझ रहे सन। उन्होंने अपनी होंद नूं वधाउण दी बजाए पंथ ते पंजाब दी होंद नूं तरजीह दित्ती। इन्हां दी मेहनत नूं वेखदिआं होइआं इन्हां नूं 1737 विच श्री अकाल तख्त साहिब दा जथेदार बना दित्ता गया। इस तों बाद इन्हां दीआं बणाईआं होईआं मिसलां जिहड़ीआं 40-40, 50-50 बंदिआं तों वधदिआं वधदिआं 20-30 हज़ार दे लश्कर विच बदल गईआं। नवाब कपूर सिंह विरक होना अपनी जिंदगी विच ही जस्सा सिंह आलूवालिया नूं श्री अकाल तख्त साहब दा पंजवां जथेदार बना के पंथ दी भाग दौड़ उन्हां दे हाथ फेज दे दित्ती गई। नवाब कपूर सिंह विरक होनी 1753 विच अपने खालके हकीकी नूं जा मिले। ते आओ लै चलदे हां तुहानूं उन्हां दे पिंड कालोके, जिहड़ा कि ज़िला शेखूपुरा दे विच आ। उह पिंड, उह गलियां, मुहल्ले विखाने हैं जिथे नवाब कपूर सिंह विरक होना ने अपना बचपन गुजारिया, ते उह पिंड दे विच जिहड़े कोई पुराने घर ने उह विखावांगे तुहानूं। ते पिंड वासियां नाल गलबात करदे हां, पिंड वासियां दे की ख्यालात ने, किस तरह दे लोग ने, की उन्हां दा रहण सहण आ, ਉਹ ਸਾਰੀ ਜਾਣਕਾਰੀ ਜਿਹੜੀ ਉਹ ਤੁਹਾਨੂੰ ਦੇਣ ਦੀ ਕੋਸ਼ਿਸ਼ ਕਰਾਂਗੇ। ਅਤੇ ਮੇਰੀ ਰਿਕੁਐਸਟ ਆ ਸਭ ਵਿਊਅਰਸ ਅੱਗੇ ਜਿਹੜੇ ਜਿਹੜੇ ਇਸ ਵੀਡੀਓ ਨੂੰ ਵੇਖ ਰਹੇ, ਜਿਨ੍ਹਾਂ ਨੇ ਹਾਲੇ ਤੱਕ ਸਾਡਾ ਚੈਨਲ ਸਬਸਕ੍ਰਾਈਬ ਨਹੀਂ ਕੀਤਾ, ਉਹ ਚੈਨਲ ਸਬਸਕ੍ਰਾਈਬ ਕਰੋ। ਯੂਟਿਊਬ ਚੈਨਲ ਪੰਜਾਬੀ ਲਹਿਰ, ਅਤੇ ਉਸ ਤੋਂ ਬਾਅਦ ਸਾਡਾ ਇਹੀ ਪੇਜ ਪੰਜਾਬੀ ਲਹਿਰ ਜਿਹੜਾ ਕਿ ਫੇਸਬੁੱਕ 'ਤੇ ਆ, ਇਹਨੂੰ ਜ਼ਰੂਰ ਸਬਸਕ੍ਰਾਈਬ ਕਰੋ। ਅਤੇ ਸਭ ਦੋਸਤਾਂ ਅੱਗੇ ਅਪੀਲ ਆ ਕਿ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ। ਜਿਹੜੀ ਕਾਲੋਕੀ ਤੋਂ ਉੱਠ ਕੇ ਗਏ ਲੋਕ ਨੇ, ਕਿਉਂਕਿ ਉਹਨਾਂ ਤੱਕ ਇਹ ਵੀਡੀਓ ਪਹੁੰਚ ਸਕੇ, ਉਹ ਆਪਣੇ ਪਿਛੋਕੜ ਨੂੰ ਜਾਣ ਸਕਣ, ਆਪਣੇ ਪਿੰਡ ਦੀਆਂ ਗਲੀਆਂ ਮੁਹੱਲੇ ਜਿਹੜੇ ਉਹ ਵੇਖ ਸਕਣ। ਸਲਾਮ ਵਾਲੇਕੁਮ ਬਾਬਾ ਜੀ। ਵਾਲੇਕੁਮ ਸਲਾਮ ਜੀ। ਕੀ ਨਾਮ ਤੁਹਾਡਾ? ਬਾਬਾ ਜੀ ਮੈਂ ਮਮਰ ਰਮਜ਼ਾਨ। ਅਤੇ ਉਮਰ ਕਿੰਨੀ ਕੁ ਹੋ ਗਈ ਤੁਹਾਡੀ? ਉਮਰ ਹੋ ਗਈ ਜੀ ਮੇਰੀ 70-75 ਸਾਲ। ਅਤੇ ਇਹ ਪਿੰਡ ਕਿਹੜਾ ਵਾ ਜਿੱਥੇ ਤੁਸੀਂ ਰਹਿੰਦੇ ਹੋ? ਕਾਲੋਕੇ। ਤੇ ਤੁਹਾਨੂੰ ਹੋਸ਼ ਸੀ ਜਦੋਂ ਪੰਜਾਬ ਦੀ ਵੰਡ ਹੋਈ ਹੈ? ਹਾਂ ਜੀ, ਮਾੜੀ ਜਿਹੀ ਹੋਸ਼ ਹੈ ਜੀ। ਤੇ ਕੋ ਆਪਣੇ ਸਰਦਾਰ ਇੱਥੇ ਜਿਹੜੇ ਰਹਿੰਦੇ ਹੁੰਦੇ ਸੀ, ਉਹਨਾਂ ਦੇ ਕੋਈ ਨਾਂ ਚੇਤੇ ਆ? ਕਿਹੜਾ ਕਿਹੜਾ ਰਹਿੰਦਾ? ਨਹੀਂ ਚੇਤੇ ਨਹੀਂ। ਦੱਸੋ ਹਾਂ ਕਿਹੜਾ ਕਿਹੜਾ ਸੀ ਜਾਣਨ ਵਾਲਾ? ਸਰਦਾਰ ਪਾਲਾ ਸਿੰਘ। ਪਾਲਾ ਸਿੰਘ ਨਾਵਾਂ? ਨਾਵਾਂ, ਹਾਂ ਜੀ। ਤੇ ਇਹ ਨਾਵਿਆਂ ਦਾ ਜਾਂ ਮੁੰਡਾ ਜਿਹੜਾ ਜਿਹਦਾ ਅਮਨਦੀਪ ਹੈ ਨਾ, ਨਾਵਿਆਂ ਦਾ ਮੁੰਡਾ ਵਾ? ਇਹ ਨਾਵਿਆਂ ਦਾ? ਹਾਂ ਜੀ, ਨਾਵਿਆਂ ਦਾ। ਹਾਂ ਜੀ, ਸਰਦਾਰ ਜਨਾਬ ਸੌਲ ਸਿੰਘ ਨਾਵਾਂ। ਸੌਲ ਸਿੰਘ ਨਾਵਾਂ, ਹਾਂ ਜੀ, ਠੀਕ ਹੈ। ਫਿਰ ਜਨਾਬ ਮੇਰੀ ਇੱਥੇ ਆਪਣਾ ਸੁਲਤਾਨਾ ਸੁਲਤਾਨ ਹੋਇਆ ਆਪਣਾ
ਵਰਿਆਮਾ ਹੋਇਆ ਹੈ ਵਰਿਆਮਾ ਵਰਿਆਮ ਸਿੰਘ ਉਹ ਵਿਰਕ ਸੀ ਸਾਰੇ ਹੀ ਸਾਰੇ ਵਿਰਕ ਠੀਕ ਹੈ ਦਰਬਾਰਾ ਸਿੰਘ ਦਰਬਾਰਾ ਸਿੰਘ ਸ਼ਿੰਗਾਰਾ ਸਿੰਘ ਹਾਂਜੀ ਜੈਲਦਾਰ ਸਾਕਾ ਸਿੰਘ ਅੱਛਾ ਅਤਰ ਸਿੰਘ ਅਤਰ ਸਿੰਘ ਆਹੋ ਗੱਲ ਨਾ ਗੱਲ ਅੱਛਾ ਤੇ ਇਹ ਦੱਸੋ ਵੀ ਹੁਣ ਅਗਰ ਆ ਤੁਹਾਡਾ ਜਿਹੜਾ ਵੀਡੀਓ ਉਹਨਾਂ ਤੱਕ ਪਹੁੰਚੇ ਉਹਨਾਂ ਨੂੰ ਕੀ ਸੁਣਾ ਦਵੋਗੇ ਆਪਣੇ ਪਿੰਡ ਸੁਣਾਏ ਤੇ ਆਂਗੇ ਜੀ ਅਸੀਂ ਆਪਣੇ ਪਿੰਡ ਦੇ ਰਹਿਸੀ ਆ ਤੇ ਅਸੀਂ ਆਉਣ ਜਾਣ ਵਾਸਤੇ ਜੇ ਕੋਈ ਸਾਡੇ ਨਾਲ ਕੋਈ ਹੋ ਜਾਏ ਤੇ ਅਸੀਂ ਵੀ ਮੇਰਾ ਮਾਰਾ ਕੀ ਬਾਤ ਹੈ ਫੇਰਾ ਮਨ ਨੂੰ ਦਿਲ ਕਰਦਾ ਮਿਲਣ ਨੂੰ ਬੜਾ ਅੱਛਾ ਤੇ ਉਹਨਾਂ ਨੂੰ ਕੀ ਸੱਦਾ ਦੇਣ ਦਾ ਲੱਗਦਾ ਉਹਨਾਂ ਨੇ ਵੀ ਆਓ ਆਪਣਾ ਪਿੰਡ ਵੇਖੋ ਅਸੀਂ ਕਹਿੰਦੇ ਆਓ ਮੇਰੇ ਕੋਲ ਉਹਨਾਂ ਦੇ ਕਾਰਡ ਨੇ ਕਈ ਅੱਛਾ ਹਾਂ ਨਹੀਂ ਕੋ ਨਹੀਂ ਦੇਦੇ ਐਂਟਰੀ ਭਾਵੇਂ ਠੀਕ ਹੈ ਗੱਲ ਨਾ ਗੱਲ ਵਾਹ ਜੀ ਵਾਹ ਬਾਬਾ ਜੀ ਨੇ ਕਾਰਡ ਸਾਂਭੇ ਹੋਏ ਨੇ ਜੀ ਠੀਕ ਹੈ ਆ ਵੇਖੋ ਜੀ ਬਾਬਾ ਜੀ ਨੇ ਕਾਰਡ ਵੀ ਸਾਂਭਿਆ ਕੋਈ ਇੱਥੇ ਸਰਦਾਰ ਸਾਹਿਬ ਆਏ ਸੀ ਉਹਨਾਂ ਦਾ ਕਾਰਡ ਜਿਹੜਾ ਨਾ ਬਾਬਾ ਜੀ ਦੇ ਕੋਲ ਹੈ ਤੇ ਉਹ ਕਾਲਿਆਂ 'ਚ ਹੋਏ ਨੇ ਅੱਛਾ ਮਰਿਆਮਾ ਕਿਹਦੀ ਹਵੇਲੀ ਜਿਹੜੀ ਆ ਇਹ ਜੀ ਭਗਵਾਨ ਸ਼ਾਹ ਦੀ ਹਵੇਲੀ ਭਗਵਾਨ ਸ਼ਾਹ ਹਾਂਜੀ ਕੋਠੀ ਕੋਠੀ ਭਗਵਾਨ ਸ਼ਾਹ ਜੀ ਠੀਕ ਦੇਵੀ ਜਿੱਤੇ ਮਰਵਾਏ ਦਾ ਪੁੱਤਰ ਅੱਛਾ ਕਿੰਨੇ ਉਹਦੇ ਪੁੱਤ ਸਨ ਉਹਦੇ ਪੁੱਤ ਸਨ ਪੰਜ ਕੀ ਨਾਂ ਗੋਗਲ ਸ਼ਾਹ ਪਿਆਰੇ ਸ਼ਾਹ ਰੱਖੇ ਸ਼ਾਹ ਤੇ ਜਿਉਣ ਸ਼ਾਹ ਠੀਕ ਤੇ ਪੰਜ ਪੁੱਤਰ ਹਨ ਕਿੱਡੀ ਵੱਡੀ ਆ ਹਵੇਲੀ ਹੈ ਇਹ 140 ਚਗਾਠ ਹੈ ਇਹਨੂੰ ਬੂਹੇ 140 ਲੱਗੇ ਹਾਂਜੀ ਅੱਛਾ ਕੀ ਨਾਂ ਤੁਹਾਡਾ ਹਾਜੀ ਅਨਾਤੁੱਲਾ ਹਾਜੀ ਸਾਹਿਬ ਕਿੰਨੀ ਕੁ ਉਮਰ ਹੋ ਗਈ ਹੈ 60 ਅੱਛਾ ਤੁਸੀਂ ਇਹ ਪਿੰਡ ਜਿਹੜਾ ਕਰ ਲਓ ਕਿ ਇਹਦੇ ਨੰਬਰਦਾਰ ਹੋ ਹਾਂਜੀ ਹਾਂਜੀ ਠੀਕ ਇਹ ਅਸੀਂ ਆਏ ਸਾਂ ਪਿੰਡ ਆ ਜੇ ਵੇਖਣ ਵਾਸਤੇ ਇਹ ਪਿੰਡ ਆ ਨਵਾਬ ਕਪੂਰ ਸਿੰਘ ਵਿਰਕ ਦਾ ਅੱਛਾ ਨਵਾਬ ਕਪੂਰ ਸਿੰਘ ਵਿਰਕ ਹੁਣੀ ਜਿਹੜੇ 1669 ਦੇ ਇੱਥੇ ਪੈਦਾ ਹੋਏ ਸੀ ਉਹਨਾਂ ਦਾ ਇਸੇ ਪਿੰਡ 'ਚ ਅਤੇ ਉਹ ਜਿਹੜੇ ਸਿੱਖ ਰਾਜ ਦੀ ਜਿਹੜੀ ਆਰਮੀ ਸੀ ਨਾ ਉਹਦੇ ਜਰਨੈਲ ਸੀ ਸਾਰਿਆਂ ਨਾਲ ਵੱਡੇ ਤੇ ਉਹਨਾਂ ਨੇ ਪਹਾੜੀ ਰਾਜਿਆਂ ਤੇ ਮੁਗਲਾਂ ਦੇ ਖਿਲਾਫ ਉਹਨਾਂ ਨੇ ਜੰਗ ਲੜੀ ਸੀ ਮਿਸਲਾਂ ਬਣਾ ਕੇ ਨਾ ਉਦੋਂ ਇਸ ਪਿੰਡ 'ਚੋਂ ਉਸ ਉਹਦੀ ਸ਼ੁਰੂਆਤ ਹੋਈ ਸੀ ਜਿਹੜੀ ਪੰਜਾਬੀਆਂ ਨੂੰ ਪੰਜਾਬੀਆਂ ਨਾਲ ਜਿਹੜੇ ਜ਼ੁਲਮ ਕਰਦੇ ਸੀ ਨਾ ਬਾਹਰ ਦੇ ਆ ਕੇ ਉਹਨਾਂ ਦੇ ਖਿਲਾਫ ਉਹਨਾਂ ਆਵਾਜ਼ ਚੁੱਕੀ ਸੀ ਇਹ ਉੱਥੋਂ ਇਸ ਤੁਹਾਡੇ ਇਸ ਪਿੰਡ ਦੀ ਜੰਗ ਹਾਂਜੀ ਕਾਲੂ ਕੇ ਜੋ ਤਹਿਰੀਕ ਉੱਠੀ ਸੀ ਭਾਈ ਬੰਦਾ ਪੂਰਨ ਹੋਇਆ ਤੇ ਕਪੂਰ ਸਿੰਘ ਹੋਇਆ ਜਿਹਨਾਂ ਦੇ ਨਾਲ ਇਹ ਬਾਤ ਹੋਈ ਹੈ ਫਿਰ ਵੀਰ ਸਿੰਘ ਜੀ ਜੀਤ ਸਿੰਘ ਕੇ ਹਾਂਜੀ ਗੰਡਾ ਸਿੰਘ ਕੇ ਦਰਬਾਰਾ ਸਿੰਘ ਕੇ ਹਾਂਜੀ ਲਸੌਲ ਸਿੰਘ ਨਾਵਾਂ ਇਹ ਨਾਵਿਆਂ ਦੀ ਪੱਤੀ ਹੋਈ ਹੈ ਸਾਰੀ ਪਾਲਾ ਸਿੰਘ ਮਗਰੋਂ ਆਇਆ ਪਾਲਾ ਸਿੰਘ ਤੇ ਪਰਸੋਂ ਆਇਆ ਨਾਂ ਪਾਲਾ ਸਿੰਘ ਲਾਲ ਸਿੰਘ ਇਹ ਜਿਹੜੇ ਸੌਲ ਸਿੰਘ ਨਾਵੇਂ ਦੇ ਜੰਗੀਰ ਸਿੰਘ ਸਾਧੂ ਇਹ ਮਗਰੋਂ ਆਏ ਨੇ ਜਿਹਨੇ ਟਵਾਣੀ ਲਾਗਰੀ ਸਰਦਾਰਾਂ ਦੀ ਜਿੰਨੀ ਭਗਵਾਨ ਸਿੰਘ ਹੋਇਆ ਆਪਣਾ ਭੋਲਾ ਸਿੰਘ ਹੋਇਆ ਉਹਦੇ ਪੰਜੀ ਮਰਬੇ ਸਨ ਆਹ ਸਿੰਘ ਵਾਲਾ ਸਨ
ਚੈਨ ਸਿੰਘ ਕੀ ਹਾਂਜੀ ਮੀਆਂ ਵਰਜਾਮਾ ਜੈਂਬੂ ਸੁੱਚਾ ਇਹ ਕਾਲਿਆਂ ਚ ਹੋਏ ਨੇ ਵੀਰ ਸਿੰਘ ਵਿਰਸਾ ਸਿੰਘ ਇਹ ਲਾਗਰਾਂ ਦਾ ਨੰਬਰਦਾਰ ਹੋਇਆ ਲਾਗਰ ਜਿਹੜੇ ਨੇ ਸਾਡੇ ਪਿੰਡ ਦੇ ਨਹੀਂ ਇੱਥੇ ਦੇ ਸਰਦਾਰਾਂ ਦੀ ਉਨੀ ਉੱਥੇ ਅੱਠ ਨੰਬਰਦਾਰ ਸਣੇ ਚਾਰ ਲਾਗਰੀ ਚਾਰ ਹੁਣ ਵੀ ਚਾਰ ਫਿਰ ਆਪਣਾ ਕੀ ਸੀ ਉਹਦਾ ਨਾਂ ਜਿਹਨੇ ਪਠਾਨ ਨੂੰ ਮਾਰਿਆ ਸੀ ਅਕਬਰ ਦੇ ਪਿਓ ਨੂੰ ਅਮੀਰ ਖਾਨ ਦੇ ਉਹ ਨਨਕਾਣੇ ਜਾ ਕੇ ਮਾਰਿਆ ਸੀ ਇਹਨੂੰ ਅਮੀਰ ਖਾਨ ਮਾਰਿਆ ਸੀ ਭਾਗੂ ਕਸ਼ਮੀਰੀ ਅਤੇ ਬੂੜ ਸਿੰਘ ਬੂੜ ਸਿੰਘ ਵੀਰ ਸਿੰਘ ਇਹ ਜਿਹੜੇ ਸੰਸਾਰੀ ਕੁਝ ਹਾਂਜੀ ਜੈਲਦਾਰੀ ਫਿਰ ਇੱਥੇ ਜਾਂਦੀ ਸੀ ਅਤਰ ਸਿੰਘ ਵਿਸਾਖਾ ਸਿੰਘ ਅਤੇ ਮੀਆਂ ਸਿੰਘ ਇਹ ਤਰਾਇਆ ਜੈਲਦਾਰ ਖੂਹ ਆਏ ਗੁਲਾਬੂ ਗੋਲਾ ਅਮਰ ਸਿੰਘ ਗਿਆਨ ਸਿੰਘ ਅਤੇ ਮਸੱਦੀ ਗੋਲਾ ਇਹ ਚਾਰ ਪੰਜ ਜਿਹੜੇ ਸਾਡੇ ਗੋਲਿਆਂ ਨੇ ਖੂਹ ਦੇ ਇੱਕ ਬਾਬੇ ਵਿਸਾਖੀ ਦਾ ਸੀ ਇੱਕ ਸਪੂਰਨ ਸਿੰਘ ਦਾ ਸੀ ਉਹਦੇ ਪਿਓ ਦਾ ਨਾਮ ਗੰਡਾ ਸਿੰਘ ਸੀ ਤੇ ਦੂਜਾ ਸੂਬੇਦਾਰਾਂ ਦਾ ਸੀ ਸੂਬੇਦਾਰ ਫੌਜ ਤੱਕ ਜਿਹਨਾਂ ਚੋਂ ਕਪੂਰ ਸਿੰਘ ਹੋਇਆ ਸਮਝੇ ਜੇ ਇੱਥੇ ਅੱਲਾ ਦਾ ਸ੍ਰੀ ਅਤੇ ਸਾਏ ਅਤੇ ਜਨਾਬ ਮੇਰੀ ਇਸ ਤਰ੍ਹਾਂ ਦੀਆਂ ਸਾਰੇ ਵਿਰਕ ਅੱਲਾ ਪਈਆਂ ਸਨ ਹਾਂਜੀ ਕੋਠੂ ਮਲੀਏ ਦਰਗਾਹ ਮਲੀਏ ਹਾਂਜੀ ਫਿਰ ਦੂਜੇ ਜਿਹੜੇ ਨੇ ਆਪਣਾ ਕਾਲਮ ਹੰਜਰਾ ਇਹ ਦੋ ਕੌਮਾਂ ਜਿਹੜੇ ਨਾਨਕੇ ਘਰ ਤੇ ਆਈਆਂ ਸਨ ਸੰਤਾਲੀ ਤੋਂ ਪਹਿਲਾਂ ਜਿਸਲੇ ਵੰਡ ਹੋਈ ਹੈ ਨਾ ਇਹ 3000 ਆਬਾਦੀ ਸੀ 3000 ਹਾਂਜੀ 1700 ਜਿਹੜਾ ਸੀ ਸਿੱਖ ਹਿੰਦੂ ਸਿੱਖ ਹਿੰਦੂ ਤੇ ਜਿਹੜਾ 1300 ਸੀ ਨਾ ਈਸਾਈ ਤੇ ਮੁਸਲਮਾਨ ਸਤਾਰਾਂ ਦੇ ਵਿੱਚ ਪੀਰ ਬਾਦਸ਼ਾਹ ਸਾਹਿਬ ਰਹਿਮਤੁਲਾਹ ਹੋਏ ਨੇ 17 ਦੇ ਵਿੱਚ ਵਫਾਤ ਹੋ ਗਈ ਉਹਨਾਂ ਦੀ ਹੋਈ ਇੱਥੇ ਇੱਥੇ ਹੋਈ ਆ ਮੀਰਾਂ ਦਾ ਸਰਕਾਰ ਦਾ ਇਹ ਤੇ ਉਹ ਜਿਹੜੇ ਨਵਾਬ ਸਪੂਰ ਸਿੰਘ ਸਨ ਨਾ ਉਹਨਾਂ ਨੇ ਮੁਗਲਾਂ ਨੇ ਤੰਗ ਆ ਕੇ ਨਾ ਇਹਨਾਂ ਨੂੰ ਤੰਗ ਵੀ ਇਹਨਾਂ ਨੇ ਇੰਨੀ ਲੜਾਈ ਉਹਨਾਂ ਦੇ ਖਿਲਾਫ਼ ਮਿਸਲਾਂ ਬਣਾ ਕੇ ਸੀ ਮਿਸਲੀਆਂ 40-40 50-50 ਬੰਦੇ ਲੈ ਕੇ ਨਾ ਉਹ ਵੱਖਰੇ ਵੱਖਰੇ ਉਹਨਾਂ ਨੂੰ ਨਾਂ ਦੇ ਕੇ ਉਹਨਾਂ ਦੇ ਖਿਲਾਫ਼ ਲੜਾਈ ਕੀਤੀ ਤੇ ਇਹਨਾਂ ਨੂੰ ਫਿਰ ਮਜਬੂਰਨ ਉਹਨਾਂ ਰਾਜਿਆਂ ਨੂੰ ਤੇ ਅਫਗਾਨੀਆਂ ਨੂੰ ਗੋਡੇ ਟੇਕਣੇ ਪਏ ਸੀ ਤੇ ਉਹਨਾਂ ਫਿਰ ਇਹਨਾਂ ਨੂੰ ਜਗੀਰ ਦਿੱਤੀ ਸੀ ਆਹ ਜਿਹੜਾ ਇਲਾਕਾ ਸੀ ਨਾ ਇਹ ਤੁਹਾਡੇ ਪਿੰਡ ਦੇ ਜਿਹੜੇ ਉਹਨਾਂ ਦੀ ਜਗੀਰ ਸੀ ਸਾਰਾ ਏਰੀਆ ਕਿੱਥੇ ਜਾਣਾ ਚਾਹੁੰਦੇ ਬਾਬਾ ਜੀ ਮੈਂ ਜੀ ਇੰਡੀਆ ਜਾਣਾ ਚਾਹੁੰਦਾ ਕਾਹਦੇ ਤੋਂ ਜਾਣਾ ਚਾਹੁੰਦੇ ਇਸ ਵਾਸਤੇ ਜਾਣਾ ਚਾਹੁੰਦਾ ਵਾ ਆਪਣੇ ਸੱਜਣਾ ਬੇਲੀਆਂ ਨੂੰ ਮਿਲਣ ਵਾਸਤੇ ਠੀਕ ਹੈ ਜਿਹੜੇ ਇੱਥੋਂ ਉੱਠ ਕੇ ਗਏ ਜਿਹੜੇ ਇੱਥੋਂ ਉੱਠ ਕੇ ਗਏ ਮੇਰੀ ਤਮੰਨਾ ਹੈ ਤੁਹਾਡੀ ਤਮੰਨਾ ਵੀ ਆਪਣੇ ਉਧਰਲਾ ਪੰਜਾਬ ਜਾਣਾ ਤੇ 11 ਬੇਲੀਆਂ ਮਿਲਣਾ ਜੀ ਨਾਂ 11 ਬੇਲੀਆਂ ਦੇ ਬੜੇ ਦੱਸੋ ਨਾਂ ਇੱਕ ਦੋ ਹਾਂ ਪਹਿਲਾਂ ਤਾਂ ਨਾਂ ਆ ਜਾਣਾ ਸੇਵਾ ਸਿੰਘ ਸੇਵਾ ਸਿੰਘ ਆਹੋ ਦੂਜਾ ਰਜੀਤ ਸਿੰਘ ਮਹਿੰਦਰ ਸਿੰਘ ਠੀਕ ਹੈ ਮਰਵਾਇਆ ਫਿਰ ਆਪਣਾ ਬਾਬੇ ਸੌਲ ਸਿੰਘ ਨਾਮੇ ਦੇ ਪੁੱਤਰੇ ਨੇ ਮੇਰੇ ਸੱਦ ਕੇ ਉੱਥੇ ਗੱਪ ਲੈ ਆਪਣਾ ਘਰ ਵੇਖੋ ਜਿਵੇਂ ਅਸੀਂ ਆਪਣੇ ਮਦੀਨੇ ਜਾਂਦੇ ਹਾਂ ਉਵੇਂ ਇਹ ਵੀ ਨਨਕਾਣੇ ਆ ਜਾਂਦੇ ਗੱਲ ਨਾ ਗੱਲ ਤੇ ਵਤਨ ਪਿੱਛੇ ਇਹ ਗੱਲ ਹੋ ਗਈ ਵਤਨ ਪਿੱਛੇ ਕਲਮੇ ਪਿੱਛੇ ਹੋ ਗਈ
अच्छा पहलो ये दसो उस दौर का टाइम सही सी जो कठे रही है कि हूँ सही है मैं ना हूँ भी सही है हूँ भी सही है अपनी गल पिछे चढ़ के टुर गए अज चुल नहीं बनती कतले आम हो गया हर चीज हो गई तुम देखा कख सेवा सिंह आया जी दूला तारा सिंह कलो गए पिंड बड़े ने हां जी जिस लिया मैं आख्या मैं आख्या सेवा सिंह अगे आओ तू उस जाने मेनू कि मैं कहा तेरी गल वे के तेरी पग वे के तेरिया कक्कियां मैं डेले वे के दादा सी ना सेवा सिंह जेड़ा होया है दूला तारा सिंह दा सी ओदी मशहूर मिसाल सी बड़ा जवान ते भारा सी उन वे गलां दे दूला तारा सिंह दा उठदा बिंदा किन दा ओ फिर मन गया उन्हें याद दूला दी गल वे खाई